असल जी जाम वैसे जाम नहीं है, ये जो लोग सामान लेके आ रहे हैं ना ਉਹਦਾ ਜਾਮ है, उन्हें जाम लगाता है। इन्ना सामान इन्ना माल आ रहा है बहुत ज़्यादा, हद तो ज़्यादा। भाई साहब जी पंजाबी इंस्ट्रक्शन दे रहे थे कि गाड़ी वहाँ लगाओ यहाँ लगाओ, मैं इन्होंने पंजाबी नहीं आती। सासंग जी ये गड्डी आई है बाड़बड़ी पंजाब मेवात मिन जाने बरैपुवा हरियाणा, और इसका मैं वीडियो बना चुका हूँ जो कि आप जी 647 लाइव फेसबुक पेज पर देख सकते हो। क्या क्या सामान है, सूखे सामान में क्या क्या है? पापा है, ब्रेड है, बिस्कुट है और चीनी चावल, बहुत सारी सौदा है जो भी ਜ਼ਰੂਰਤ ਚੀਜ਼। ਵੀਰ ਜੀ ਆਪਣੇ ਲੋਕ ਨਾ ਜਜ਼ਬਾਤੀ ਹੋ ਕੇ ਭਾਵਨਾ ਦੇ ਵਿੱਚ ਸਮਾਨ ਭੇਜੀ ਆਉਣ ਡਏ ਆ। ਅਸਲ ਦੇ ਵਿੱਚ ਇੱਥੇ ਹੁਣ ਲੋੜ ਖਤਮ ਹੋ ਗਈ ਆ, ਸਮਾਨ ਦੀ ਲੋੜ ਨਹੀਂ ਹੈਗੀ। ਅਸੀਂ ਇੱਥੇ ਕੈਂਪ ਲਾਇਆ ਆ ਸਾਹਮਣੇ, ਅਸੀਂ ਸਮਾਨ ਇਕੱਠਾ ਕਰਕੇ ਜਿੰਨਾ ਲੋੜੀਂਦਾ ਸਮਾਨ ਆ ਅਸੀਂ ਘਰਾਂ ਦੇ ਵਿੱਚ ਆਪ ਪਹੁੰਚ ਕਰਨ ਡਏ ਆ। ਹੁਣ ਕੁਝ ਪਿੰਡ ਦੇ ਆਗੂ ਵੀ ਸਿਆਸਤ ਦੇ ਚੱਕਰ ਦੇ ਵਿੱਚ ਵੀ ਥੋੜੇ ਬਹੁਤ ਲੋਕ ਤੁਰੇ ਫਿਰਦੇ ਆ, ਪਰ ਇਹ ਵੀ ਜਿੱਥੇ ਲੋੜ ਆ ਬਥੇਰੀਆਂ ਜਥੇਬੰਦੀਆਂ ਨੇ ਜਿਹੜੀਆਂ ਕਿ ਇਹੋ ਕੰਮ ਕਰਨ ਡੀਆਂ ਵੀ ਜਿੱਥੇ ਲੋੜ ਆ ਉੱਥੇ ਪਹੁੰਚਾਇਆ ਜਾਵੇ, ਸਮਾਨ ਵਿਅਰਥ ਨਾ ਜਾਵੇ। ਕਿਉਂਕਿ ਬੜੀ ਦੂਰੋਂ ਆਉਂਦੇ ਆ, ਰਾਜਸਥਾਨ ਚੋਂ, ਹਰਿਆਣੇ ਚੋਂ, ਇਹ ਵੀ ਟਰੱਕ ਜਿਹੜਾ ਹਰਿਆਣੇ ਚੋਂ ਆਇਆ ਆ ਵੀ ਜਿਨ੍ਹਾਂ ਨੂੰ ਲੋੜ ਆ ਉਹਨਾਂ ਤੱਕ ਪਹੁੰਚਣ ਨਹੀਂ ਡਿਆ ਸਮਾਨ, ਬੇਲੋੜੇ ਜਿਹੜੇ ਉਹ ਇਕੱਠਾ ਕਰੀ ਜਾਂਦੇ ਆ। ਸਿਆਸਤ ਵਾਲੇ ਵੀ ਕੁਝ ਬੰਦੇ ਹੈਗੇ ਆ ਪਿੰਡ ਦੇ ਆਗੂ ਜਿਹੜੇ ਕਿ ਖਰਾਬ ਕਰਨ ਡੇ ਕੰਮ ਨੂੰ। ਸਾਸੰਗ ਜੀ ਜਿਵੇਂ ਕੋਈ ਸਮਾਗਮ ਹੁੰਦਾ ਨਾ ਇਦਾਂ ਦਾ ਮਾਹੌਲ ਹੈ ਇੱਥੇ, ਮਤਲਬ ਹਰ ਤਰਫ ਲੰਗਰ ਸੇਵਾ, ਇਹ ਲਾ ਲਓ, ਇਹ ਖਾ ਲਓ, ਇਹ ਕਰ ਲਓ, ਲੋਕਾਂ ਦੀ ਹੈਲਪ, ਮਤਲਬ ਇੰਨੀ ਰਸ਼ ਹੈ ਇੱਥੇ ਬਹੁਤ ਜ਼ਿਆਦਾ। ਔਰ ਹਰ ਕਿਸੇ ਨੂੰ ਜਲਦਬਾਜ਼ੀ ਹੈ ਸਮਾਨ ਦੇਣ ਦੀ, ਨਾ ਕਿ ਲੈਣ ਦੀ। ਲੈਣ ਵਾਲੇ ਘੱਟ ਤੇ ਦੇਣ ਵਾਲੇ ਜ਼ਿਆਦਾ ਨੇ। ਹਰ ਬੰਦਾ ਇਹੀ ਬੇਨਤੀ ਕਰ ਰਿਹਾ ਕਿ ਇੱਥੇ ਨਾ ਆਓ, ਇੱਥੇ ਨਾ ਆਓ, ਸਮਾਨ ਲੈ ਕੇ ਨਾ ਆਓ। ਹੁਣ ਜੋ ਵੀ ਚੀਜ਼ ਚਾਹੀਦੀ ਹੈ ਉਹ ਡੰਗਰਾਂ ਵਾਸਤੇ ਪੱਠੇ, ਚਾਰਾ, ਚੋਕਰ, ਇਹ ਚੀਜ਼ਾਂ ਦੀ ਮੰਗ ਹੈ, ਬਾਕੀ ਹੋਰ ਚੀਜ਼ਾਂ ਦੀ ਮੰਗ ਨਹੀਂ ਹੈ। ਬੋਤਲਾਂ ਦਾ ਇੰਨਾ ਲੰਬਾ ਢੇਰ ਲੱਗਾ ਜਿਹਦੀ ਕੋਈ ਕਹਿਣ ਦੀ ਲੋੜ ਨਹੀਂ ਹੈ, ਮਤਲਬ ਤੁਹਾਨੂੰ ਅਸੀਂ ਸਾਰਾ ਦਿਖਾ ਨਹੀਂ ਸਕਦੇ। ਔਰ ਇੱਥੇ ਜੋ ਲੋਕੀ ਪਰੇਸ਼ਾਨ ਨੇ, ਜਿਹਨਾਂ ਨਾਲ ਹੜ੍ਹ ਬੀਤੀਆਂ ਹੋਈਆਂ ਨੇ, ਇਤਨੀਆਂ ਸਟੋਰੀਆਂ ਨੇ, ਇਤਨੀ ਕਹਾਣੀਆਂ ਨੇ, ਤਾਂ ਤੁਹਾਨੂੰ ਕੀ ਦਿਖਾਈਏ, ਕੀ ਸੁਣਾਈਏ, ਕੁਝ समझ नहीं आ रही। खैर आगे और चलते हैं, फिर तुम मिलते हैं आगे जाके। भाई रजाक आपके द्वारा भेजी गई ये सामान हमें मिल गया, बहुत बहुत धन्यवाद। और ये आपका जो भेजा हुआ सामान इस गाड़ी में आया है जो ये उतर रहा है। ਬੇਨਤੀ ਕਰੋ ਇੱਕ ਵਾਰ ਨੈਕਸਟ ਟਾਈਮ ਜਿਹੜਾ ਆਪਾਂ ਇਸ ਤਰ੍ਹਾਂ ਇਕੱਠੇ ਕਰ ਰਹੇ ਹਾਂ ਕੋਈ ਵੀ ਸਮਾਨ, ਜਿਹਨੇ ਮਤਲਬ ਜੇ ਸੰਗਤ ਦੀ ਮਦਦ ਕਰਨੀ ਨਾ ਆਪਾਂ ਅੱਗੇ, ਆਪਾਂ ਨੂੰ ਅੱਜ ਤੋਂ 10-15 ਦਿਨ ਬਾਅਦ ਡੀਜ਼ਲ ਦੀ ਲੋੜ ਪੈਣੀ ਹੈ। ਜਿਨ੍ਹਾਂ ਨੇ ਪੈਲੀਆਂ ਪੱਧਰੀਆਂ ਕਰਨੀਆਂ, ਸਭ ਤੋਂ ਵੱਡੀ ਜਿਹੜੀ ਸਮੱਸਿਆ ਤੇ ਮਿੱਟੀ ਲਿਆਉਣੀ ਉਹਨਾਂ, ਉਹ ਡੀਜ਼ਲ ਦੀ ਹੀ ਲੋੜ ਪੈਣੀ ਹੈ ਇੱਥੇ। देखो पूरी वाले बाबा जी आप सनू सेवा कर रहे हैं, बड़ी शर्म आ रही है, सानू तानगी लग रही है। सासंग जी मैं तो हर बिड़ता लैने लग के लंगर छक चुका सी, पर इन्होंने जिद की कहना दोबारा छको, तो मैं क्या चलो लंगर ना नहीं करनी चाहिए थी। सेवा शुरू साधन, इन्नी गड्डियां, इन्ने गड्ढा ਗੌਰਮੈਂਟ ਪੱਥਰ ਕਰਦਾ ਉਹ ਸਾਹਮਣੇ ਸਕੂਟੀ ਬਣਾਈ। ਅਸਲੀ ਗੱਲ ਪਤਾ ਕਿਆ ਹੈ, ਪੈਸੇ ਵਿਦੇਸ਼ੀ ਇਹ ਸਮਝਦਾਰੀ ਕੀਤੀ 2 ਫੁੱਟ ਚੱਕ ਇਹ ਫਸਲਾਂ ਸਾਰੀਆਂ ਬਰਬਾਦ ਹੈ। ਕੈਂਪ ਲੱਗੇ ਹੋਏ, ਦੁੱਧ ਰਾਸ਼ਨ ਜਾ ਰਿਹਾ ਟਰੱਕ ਤੋਂ ਟਰੱਕ। ਪਾਣੀ 'ਚ ਵੀ ਆ ਰਿਹਾ ਹੈ। ਲੋ ਜੀ ਸ਼ੁਰੂਆਤ ਹੋ ਗਈ ਪਾਣੀ ਵਾਲੇ ਏਰੀਏ ਦੀ। ਬੜਾ ਘੁੰਮ ਲਿਆ ਸੀ ਸਕਾਰਪੀਓ ਏਸੀ 'ਚ ਬਹਿ ਕੇ। ਕਹਿੰਦਾ ਜੀ ਟਾਈਮ ਆ ਗਿਆ, ਉਹਨੇ ਲੱਤਾਂ ਉੱਪਰ ਕਰਨ ਦੇਣਾ, ਟਾਈਮ ਆ ਗਿਆ ਬਸ ਹੁਣ ਇਹ ਪੱਜ ਉੱਤੇ ਕਰ ਲਓ, ਬਾਅਦ ਉੱਤੇ ਕਰਕੇ ਉਹ ਬੈਠੇ ਸਰ ਜੀ। ਇਹ ਦੇਖੋ नुकसान तो है, टोकल वक्री, राशन बहुत पहुंच चुका है। क्यों जी, राशन तो काफ़ी पहुंच चुका है, लेकिन नुकसान है। ऐसे जी नजर लगाओ मोटरसाइकिल तो देख लो, लगातार कई किलोमीटर तो आ रहे हैं और पीछे आ रहे हैं। किट दे बाबा जी फड़ा हम अगे रोकते हैं, किट देंगे तेन पर सुक्की जगह आ जाए थोड़ी जी ना, फिर देखते हैं। ये तस्वीरें ही अपने आप में बहुत कुछ कह रही हैं। मैनू ज़्यादा बखान या ज़्यादा एक्सप्लेन करने की लोड़ नहीं है। हालात देखो,
ਅਸੀਂ ਨੂੰ ਟਰੋਲੀ ਵੀ ਉਤਾਰਨੀ ਪਈ ਇੱਕ ਜਗ੍ਹਾ ਤੇ। ਔਰ ਇਹ ਸਾਡੀ ਟੀਮ ਜਦੋਂ ਸਾਡੇ ਨੌਜਵਾਨ ਪਹੁੰਚੇ ਇਸ ਘਰ ਵਿੱਚ ਤੇ ਇਹ ਬਾਬਾ ਜੀ ਬਹੁਤ ਭਾਵੁਕ ਹੋ ਗਏ, ਹੰਝੂ ਨਿਕਲਿਆ ਇਹਨਾਂ ਦੇ। ਧੰਨਵਾਦ ਹੈ ਇਸ ਨੌਜਵਾਨ ਟੀਮ ਦਾ ਜਿਨਨੇ ਇੱਥੇ ਪਹੁੰਚੀ। ਇਨਸਾਨ ਤੇ ਇਨਸਾਨ, ਜਾਨਵਰ ਵੀ ਮਜਬੂਰ ਤੇ ਪਰੇਸ਼ਾਨ ਨਜ਼ਰ ਆਏ। ਕਈ ਹੋਰ ਵੀ ਵੀਰ ਕਿੱਟ ਵੰਡ ਰਹੇ ਸਨ, ਸੇਵਾ ਕਰ ਰਹੇ ਸਨ। ਆਪਾਂ ਜੀ ਖੜੇ ਕਿੱਥੇ ਸਾਂ? ਉਹ ਰੋਣਾ ਆ ਰਿਹਾ ਦੇਖ ਕੇ, ਹਾਲਾਤ ਦੇਖੋ ਤੁਸੀਂ ਦੇਖ ਰਹੇ ਹੋ। ਰੋਡਾਂ ਦੇ ਉੱਤੇ ਅਜੇ ਪਾਣੀ ਖੜਾ 8 ਦਿਨ ਹੋ ਗਏ। गवर्नमेंट ने लाइन खिंची हुई है कि इधर ट्रैक्टर नहीं जाएगा, कार नहीं जाएगी, सिंगल वे है, रास्ता नहीं है, मोटरसाइकिल ट्रैक्टर लगाई आ रहे हैं। ਬਹੁਤ ਮਾੜੇ ਹਾਲਾਤ ਨੇ ਹਜੇ ਉਹ मैं एक बंदे का हुणी फेसबुक पर देखा थी, वो कह रहा जी यहाँ कुछ नहीं है, वो जो नुकसान है पाकिस्तान में है। मैं उस भाई को हाथ जोड़ कर विनय करता हूँ, बेनती करता हूँ, प्रार्थना करता हूँ कि भाई आप नूही है पुनाना से बैठ के कमेंट कर मत करो। आपके पुनाना के और पनौआ के लोग यहाँ सेवा करने हैं, उनसे पूछो यहाँ क्या हाल है। बहुत बुरा हाल है। इधर देखो पानी, देखो धरती निगाह नजर ही नहीं आ रही, कितनी किलोमीटर तक निगाह नहीं आ रही कितने है। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕੁਝ ਦਿਖਾਣਾ ਸੀ ਆਪ ਜੀ ਨੂੰ। ਆਹ ਲੋਕ ਨੇ ਜਿਹੜੇ ਆਪਣੇ ਪਲਾਇਨ ਤੋਂ ਮਜਬੂਰ ਹੋਏ ਨੇ, ਜਿਹਨੂੰ ਆਪਣੇ ਘਰ ਛੱਡਣੇ ਪਏ, ਜਿਨ੍ਹਾਂ ਦੀਆਂ ਝੋਪੜੀਆਂ, ਇਹ ਕਹਿ ਲਓ ਕਿ ਮਕਾਨ ਖਤਮ ਬਿਲਕੁਲ, ਜਿਹਨੂੰ ਅਸੀਂ ਕਹਿੰਦੇ ਤਬਾਹ, ਉਹ ਹੋ ਗਏ ਬਿਲਕੁਲ ਖਤਮ। ਬਹੁਤ ਬੁਰੇ ਹਾਲਾਤ। ਸ਼ਾਇਦ ਤੁਹਾਨੂੰ ਵੀਡੀਓ 'ਚ ਉਸ ਤਰ੍ਹਾਂ ਨਹੀਂ ਦਿਸ ਪਾ ਰਿਹਾ ਜਿਸ ਤਰ੍ਹਾਂ ਤੁਹਾਨੂੰ ਮੈਂ ਦਿਖਾਉਣਾ ਚਾਹ ਰਿਹਾ, ਲੇਕਿਨ ਅਗਰ ਤੁਸੀਂ ਵਾਕਈ ਮੇਰੇ ਨਾਲ ਖੜੇ ਹੁੰਦੇ ਤੇ ਆਪ ਜੀ ਦਾ ਦਿਲ ਦਹਿਲ ਜਾਣਾ ਸੀ 100%। ਮਤਲਬ ਇਸ ਦੇ ਅੰਦਰ ਅਜੇ ਪਾਣੀ ਵੀ ਇੰਨਾ ਜ਼ਿਆਦਾ ਭਰਿਆ ਹੈ, ਬਹੁਤ ਜ਼ਿਆਦਾ, ਔਰ ਪਾਣੀ ਦਾ ਵਹਿਣ ਵੀ ਚੱਲ ਰਿਹਾ, ਪਾਣੀ ਦਾ ਵਹਾਅ ਵੀ ਹੈ ਇਸ ਵਿੱਚ। ਤੇ ਮੈਂ ਕਹਿੰਦਾ ਆ ਉਹ ਪਤਾ ਨਹੀਂ ਕਿਵੇਂ ਜਾਨ ਬਚਾਈ ਹੋਣੀ, ਜਦੋਂ ਦੂਰ ਦੂਰ ਜਗ੍ਹਾ ਇਹ ਹਾਲਾਤ ਨੇ। ਤੇ ਇੱਥੇ ਉਸ ਵਕਤ ਕੀ ਹਾਲਾਤ, ਇਹ ਜੋ ਛੱਪਰ ਨੇ ਇਹ ਸਿਰਫ ਵੈਸੇ ਹਵਾ ਨਾਲ ਨਹੀਂ ਉੱਡੇ, ਇਹ ਪਾਣੀ ਨਾਲ ਉੱਡੇ ਨੇ। ਪਾਣੀ ਇਤਨਾ ਉੱਚਾ ਆਇਆ ਸੀ ਕਿ ਇਹ ਛੱਪਰ ਵੀ ਨਹੀਂ ਬਚ ਸਕੇ। ਤੇ ਮੈਂ ਵਾਕਈ ਦੇਖ ਕੇ ਹੈਰਾਨ ਹਾਂ। ਤੁਹਾਡੇ ਸਾਹਮਣੇ ਆ ਭਰਾਵਾ, ਰੋਣਾ ਆ ਰਿਹਾ ਦੇਖ ਕੇ। ਮਤਲਬ ਦੇਖ ਲਓ ਕੀ ਐਸੀ ਕੁਛ ਦਿਨ ਪਹਿਲੇ ਇੱਥੇ ਕਿੰਨੀ ਰੌਣਕਾਂ ਹੋ ਰਹੀਆਂ ਹੋਣਗੀਆਂ, ਬੱਚੇ ਖੇਡਦੇ ਹੋਣਗੇ। ਇਹ ਬੱਚੇ ਬੈਠੇ ਆ ਸਾਹਮਣੇ, ਉਹ ਦੇਖੋ। ਇਹ ਬਾਹਰ ਬੈਠੇ ਨੇ, ਸੌਰੀ ਮੈਨੂੰ ਪਤਾ ਨਹੀਂ ਸੀ ਕਿ ਉਹੀ ਲੋਕ ਨੇ। ਇਹ ਬੈਠੇ ਨੇ ਬਾਹਰ। ਇਹਨਾਂ ਦਾ ਘਰ ਬਿਲਕੁਲ ਮਤਲਬ ਘਰ ਨਹੀਂ ਹੈ। ਜਿੰਨੇ ਦਿਨ ਬਾਅਦ ਵੀ ਹੋਇਆ ਹੈਲਪ ਕੀਤੀ ਹੋਣੀ 100%, ਮੈਂ ਨਹੀਂ ਕਹਿੰਦਾ ਕਿ ਹੈਲਪ ਨਹੀਂ ਕੀਤੀ ਹੋਣੀ, ਲੇਕਿਨ ਅੱਜ ਇਹ ਬੇਘਰ ਹੋਏ ਪਏ ਨੇ ਆਪਣੇ ਘਰਾਂ ਨੂੰ ਦੇਖ ਦੇਖ ਕੇ। ਸਾਨੂੰ ਜੇ ਇਤਨਾ ਦਿਲ ਦੁੱਖ ਹੋ ਰਿਹਾ ਤੇ ਇਹਨਾਂ ਨੂੰ ਕਿੰਨਾ ਰੋਣਾ ਆ ਰਿਹਾ ਹੋਣਾ, ਆਪ ਜਿੰਦਾ ਚ ਲਗਾ ਸਕਦੇ ਹੋ। ਤੁਹਾਡੇ ਪਿੰਡ ਦੇ ਕਹਿੰਦੇ ਪਏ ਤੇ ਨਾ ਦਿਓ, ਜੋ ਲੰਘਦਾ ਪਿਆ ਉਹ ਕਹਿੰਦਾ ਇੱਥੇ ਨਾ ਦਿਓ। ਇਹਨਾਂ ਨੇ ਘਰ ਭਰ ਲਏ, 5-5 ਸਾਲ ਰਾਸ਼ਨ ਨਹੀਂ ਮੁੱਕਦਾ, ਇਹਨਾਂ ਘਰ ਭਰ ਲਏ ਨੇ। ਤਾਂ ਜਿਹਨਾਂ ਨੂੰ ਲੋੜ ਹੈ ਵੀ ਦੇਣ ਦਿਓ, ਪਲੀਜ਼ ਮੰਨਿਆ ਕਰੋ, ਜੋ ਲੋੜਵੰਦ ਹੈ ਦੇਣ ਦਿਓ। ਦੱਸੋ ਨਾਮ, ਦੱਸੋ ਕਿਹੜੀ ਜਗ੍ਹਾ ਨਾਮ ਦੇ। ਲਓ ਜੀ, ਇਹ ਵੀ ਸਮਾਨ ਦੇ ਜਾ ਰਹੇ ਨੇ। ਉਹਨੇ ਕਿਹਾ ਹਾਂ ਸਹੀ ਹੈ। ਮੈਡੀਸਨ ਦੋ, ਮੈਡੀਸਨ ਭਾਜੀ, ਮੈਡੀਸਨ ਦੋ ਇਹਨੇ ਲਾਉਣਾ। ਲਓ ਜੀ, ਮੈਡੀਸਨ ਵੀ ਦਿਓ। ਆ ਵੀ 2 ਮਿੰਟ। ਇਹ ਕੋਡ ਦਾ ਮੈਡੀਸਨ ਦਾ ਰਾਈਟ ਹੈ। ਆ ਮੈਡੀਸਨ ਨਾ ਲੈ ਦਮਨ ਇਹ ਵੀ ਰੱਖ। ਸਾਥੀਓ ਜੀ, ਤੁਹਾਡੀ ਜੋ ਦਵਾਈਆਂ ਸੀ ਪਹੁੰਚ ਗਈਆਂ ਕੈਂਪ ਤੇ। ਇਹ ਭਾਜੀ ਦੇ ਰਹੇ ਦਵਾਈਆਂ। ਹਾਂਜੀ, ਸ਼ੂਗਰ ਵਾਲੀਆਂ ਤੇ ਮਲਟੀਵਿਟਾਮਿਨਸ। ਸ਼ੂਗਰ ਤੇ ਮਲਟੀਵਿਟਾਮਿਨਸ। ਮੈਟਫੋਰਮਿਨ ਦੀ ਕੋਈ ਮਲਟੀਵਿਟਾਮਿਨ ਤੋਂ ਬੀ ਕੰਪਲੈਕਸ ਹੋ ਜਾਏ, ਚਾਹੇ ਕੋਈ ਨਿਊਰੋਬਾਈਨ ਹੋ ਜਾਏ। ਇਨੀ ਗੱਲ ਦਵਾਈ ਤਾਂ ਨਾ ਭੁੱਲ ਜਾਵਾਂਗਾ ਮੈਂ। ਬਾਕੀ ਆਈ ਹੋਪ ਕਿ ਰਿਕਾਰਡ ਹੋ ਗਈ ਹੋਈ ਆਵਾਜ਼ ਤੁਹਾਡੀ। ਠੀਕ ਹੈ ਜੀ, ਧੰਨਵਾਦ। ਓਕੇ ਜੀ, ਦਵਾਈਆਂ ਸਾਰੀਆਂ ਦੇ ਦਿੱਤੀਆਂ ਸੀ ਸਾਥੀਓ ਜੀ। ਦਵਾਈ ਕੋਈ ਨਹੀਂ ਬਚੀ ਹੈ। ਜੋ ਕਿੱਟਾਂ ਸੀ ਗਏ ਸੀ ਪਿੰਡਾਂ ਵਿੱਚ, ਇਹ ਕਿੱਟਾਂ ਬਚ ਗਈਆਂ ਕਿਉਂਕਿ ਕੋਈ ਐਸਾ ਪਿੰਡ ਮਿਲਿਆ ਨਹੀਂ ਜਿੱਥੇ ਕਿੱਟ ਨਾ ਪਹੁੰਚੀ ਹੋਏ, ਸਮਾਨ ਨਾ ਪਹੁੰਚਿਆ ਹੋਏ। ਇਹ ਟਰੈਕਟਰ ਅਸੀਂ ਹਾਇਰ ਕੀਤਾ ਸੀ, ਇੱਕ ਟਰੈਕਟਰ ਆਪ ਜੀ ਦੇਖ ਰਹੇ ਹੋ। ਇਹ ਟਰੈਕਟਰ ਤੇ ਘੁੰਮ ਕੇ ਆਏ ਆ, ਗੱਡੀ ਖੜੀ ਕਰਤੀ ਸੀ ਆਪਣੀ ਸਕਾਰਪੀਓ ਸਾਈਡ ਵਿੱਚ। ਇਹ ਟਰੈਕਟਰ ਸੀ, ਸਾਰੀ ਕਿੱਟਾਂ ਵੰਡਣ ਗਏ ਸੀ, ਪੂਰਾ ਇਲਾਕੇ ਚੋ ਕੇ ਆਏ ਆ। ਪਾਣੀ ਲੇਕਿਨ ਵੀਡੀਓ ਨਹੀਂ ਬਣਾਈ ਕਿਉਂਕਿ ਲੋੜ ਨਹੀਂ ਸੀ ਉੱਥੇ। ਮਤਲਬ ਦੇਖ ਕੇ ਕੁਛ ਹੋਰ ਹੀ ਮਨ ਕਰ ਰਿਹਾ ਸੀ, ਵੀਡੀਓ ਤਾਂ ਇੱਛਾ ਹੀ ਨਹੀਂ ਹੋਈ। ਤੇ ਆਪ ਜੀ ਨੂੰ ਦਿੱਤਾ ਸੀ, ਆਪ ਜੀ ਦਾ ਇਹ
ਦਾਨ ਕੋਸ਼ਿਸ਼ ਕੀਤੀ ਹੈ ਪਹੁੰਚਾਉਣ ਦੀ, ਇਹ ਸਾਰਾ ਇੱਥੇ ਪਹੁੰਚ ਚੁੱਕਾ ਹਾਂ। ਇਹ ਵੀ ਗੱਲ ਤੇ ਛਤਰੀਆਂ ਅੰਦਰ ਰੱਖਣਾ ਹੀ ਉੱਥੇ। ਮੇਰੀ ਗੱਲ ਸੁਣ, ਕੱਟਾ ਚੱਕ ਲਓ ਪੂਰਾ ਕੱਟਾ ਹੀ, ਅਸਲ ਜੀ ਇੱਥੇ ਵੰਡ ਕੇ ਆਏ ਸੀ, ਚੱਪਲਾਂ ਚੋਂ ਬਚ ਗਈਆਂ, ਉਹ ਅਸੀਂ ਇੱਥੇ ਹੀ ਦੇ ਰਹੇ ਹਾਂ ਹੁਣ। ਹੋਰ ਵੀ ਆ ਗਿਆ ਰੱਖ ਦੇ ਵਿੱਚ ਪਾ, ਆ ਚੱਪਲਾਂ ਦੇਤੀਆਂ ਸੀ ਆ ਬਾਬਾ ਜੀ ਨੂੰ। ਅਸਲ ਜੀ ਹਵਾ ਖੁਸ਼ਕ ਹੋ ਗਈ, ਇੰਨੀ ਸੇਵਾ, ਮਤਲਬ ਧੰਨ ਨੇ ਜੋ ਇੱਥੇ ਰਹਿ ਰਹੇ ਨੇ, ਇੱਥੇ ਸੇਵਾ ਕਰ ਰਹੇ ਨੇ, ਅਦਰਵਾਈਜ਼ ਪੋਸੀਬਲ ਨਹੀਂ ਹੈ ਇਤਨੀ ਸੇਵਾ ਕਰਨੀ ਇਹ ਸਾਡੇ ਵਰਗੇ ਬੰਦੇ ਵਾਸਤੇ। ਕਿਆ ਬਾਤ ਹੈ, ਸੇਵਾ ਕਰ, ਸ਼ਾਬਾਸ਼ ਸ਼ਾਬਾਸ਼। ਅਜੇ ਇਹ ਬੱਚੇ ਅਸੀਂ ਲੱਭਦੇ ਹਾਂ। ਆ ਦੇਖੋ ਜੀ, ਸੇਵਾ ਜਿਸ ਤਰ੍ਹਾਂ ਮਰਜ਼ੀ ਕੀਤੀ ਜਾ ਸਕਦੀ ਹੈ, ਬਸ ਮਨ ਹੋਏ ਸੇਵਾ ਕਰਨ ਦਾ। ਬਹੁਤ ਹੋ ਗਈ ਸਾਥ ਸੰਗਤ ਜੀ ਸੇਵਾ, ਹੁਣ ਚੱਲੇ ਹਾਂ ਵਾਪਸੀ। ਗੁਰੂ ਸਾਹਿਬ ਮਿਹਰ ਕਰਨ, ਕਿਰਪਾ ਕਰਨ। बहुत कुछ ऐसा है जो आप जो नहीं दिखा सकिया, क्योंकि हालात ही ऐसे सन। मन ही नहीं किया कि कैमरा ऑन करिए या कुछ बनाइए, क्योंकि मेरा मन नहीं किया, जो सामने सी उन्होंने भी देख के हिम्मत नहीं हुई मेरी। बाकी बहुत ज़्यादा तबाही हुई है, और उस तो ज़्यादा इतने सेवादार ने, चप्पे चप्पे ते ट्रैक्टर ने, चप्पे चप्पे ते राशन वंडण वाले और लैण वाले बहुत तो ज़्यादा तंग किया हुआ है। बाकी जिन्हें जी गुरु साहब सेवा लैनी तेरे तो लै ली है, इन्हीं को बेनती प्रवान करना। वाहेगुरु जी का खालसा, वाहेगुरु जी की फतेह। कितने वीर जी तुम सर टेंशन लिए